second session or the last session? ਅਸੀਂ ਦੂਸਰੇ ਸੈਸ਼ਨ ਦੇ ਵਿੱਚ ਆ ਔਰ ਇਹ ਦੂਸਰਾ ਸੈਸ਼ਨ ਆਖਰੀ ਸੈਸ਼ਨ God is good. ਪਰਮੇਸ਼ਰ ਭਲਾ ਹੈ. And he's good all the time. ਸਦਾ ਸਾਡੇ ਨਾਲ ਹਮੇਸ਼ਾ ਉਹ ਭਲਾ ਹੈ. There's nothing evil in God. ਪਰਮੇਸ਼ਰ ਦੇ ਵਿੱਚ ਕੋਈ ਬੁਰਾਈ ਨਹੀਂ. But the evil things can find in us. ਬੁਰਾਈ ਸਾਡੇ ਵਿੱਚ ਹੋ ਸਕਦੀ ਹੈ. And we need to pluck out evil. ਉਸ ਬੁਰਾਈ ਨੂੰ ਅਸੀਂ ਜੜੋਂ ਉੱਠ ਕੇ ਸੁੱਟਣਾ ਹੈ. Many times we pray, God, you change me, you do something in me. ਬਹੁਤ ਵਾਰ ਅਸੀਂ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਤੂੰ ਮੇਰੇ ਜੀਵਨ ਵਿੱਚ ਕੰਮ ਕਰ, ਮੇਰੇ ਜੀਵਨ ਨੂੰ ਬਦਲ. But such prayers will not be answered. ਪਰੰਤੂ ਇਦਾਂ ਦੀਆਂ ਪ੍ਰਾਰਥਨਾਵਾਂ ਦਾ ਜਵਾਬ ਤੁਹਾਨੂੰ ਕਦੇ ਨਹੀਂ ਮਿਲੇਗਾ. Who is in addiction? Who is doing wrong things? Who is in habits? ਕਿਹੜਾ ਬੁਰੀਆਂ ਆਦਤਾਂ ਦੇ ਵਿੱਚ ਹੈ? ਕਿਹੜਾ ਬੁਰੀਆਂ ਆਦਤਾਂ ਦੇ ਨਾਲ ਜਕੜਿਆ ਹੋਇਆ ਹੈ? Who is doing it? ਉਹ ਕੌਣ ਕਰ ਰਿਹਾ ਸਭ ਕੁਝ? It's you. ਅਸੀਂ ਕਰ ਰਹੇ ਹਾਂ. If we want that God should work in us, ਜੇਕਰ ਅਸੀਂ ਚਾਹੁੰਦੇ ਹਾਂ ਕਿ ਪਰਮੇਸ਼ਵਰ ਸਾਡੇ ਵਿੱਚ ਕੰਮ ਕਰੇ, if you want to grow in God and godly life and spiritual life, ਜੇਕਰ ਤੁਸੀਂ ਆਤਮਿਕ ਜੀਵਨ ਦੇ ਵਿੱਚ ਔਰ ਪਰਮੇਸ਼ਵਰ ਦੇ ਵਿੱਚ ਵਧਣਾ ਚਾਹੁੰਦੇ ਹੋ, you must do something for it. ਤੁਹਾਨੂੰ ਉਸ ਦੇ ਲਈ ਕੁਝ ਕਰਨਾ ਪੈਣਾ ਹੈ. Sometimes we have a habit to go and to bow our head to the men of God and say, please pray that my spiritual life should grow. ਕਈ ਵਾਰ ਬਹੁਤ ਹੀ ਵਾਰ ਅਸੀਂ ਜਾ ਕੇ ਕੀ ਕਰਦੇ ਹਾਂ, ਕਿਸੇ ਪ੍ਰਭੂ ਦੇ ਦਾਸ ਦੇ ਅੱਗੇ ਆਪਣੇ ਸਿਰ ਨੂੰ ਝੁਕਾ ਲੈਂਦੇ ਹਾਂ ਔਰ ਕਹਿੰਦੇ ਹਾਂ, ਪ੍ਰਭੂ ਦੇ ਦਾਸ ਮੇਰੇ ਲਈ ਪ੍ਰਾਰਥਨਾ ਕਰ ਕਿ ਮੈਂ ਆਤਮਿਕ ਜੀਵਨ ਵਿੱਚ ਵੱਧ ਸਕਾਂ. We think that you think that if I pray, your spiritual growth will take place. ਅਤੇ ਤੁਸੀਂ ਇਦਾਂ ਵਿਸ਼ਵਾਸ ਕਰਦੇ ਹੋ ਕਿ ਜੇਕਰ ਪਰਮੇਸ਼ਵਰ ਦਾ ਦਾਸ ਮੇਰੇ ਆਤਮਿਕ ਜੀਵਨ ਦੇ ਲਈ ਦੁਆ ਕਰੇਗਾ ਤੇ ਮੇਰਾ ਆਤਮਿਕ ਜੀਵਨ ਵੱਧ ਜਾਏਗਾ. You are waiting for the transformation from a man. ਔਰ ਤੁਸੀਂ ਆਪਣੇ ਜੀਵਨ ਵਿੱਚ ਬਦਲਾਵ ਦੀ ਖੋਜ ਕਰ ਰਹੇ ਹੋ ਇੱਕ ਵਿਅਕਤੀ ਦੇ ਕੋਲੋਂ. Cursed is the man who trusts in man. ਵਚਨ ਵਿੱਚ ਲਿਖਿਆ ਸ਼ਰਾਪਿਤ ਉਹ ਇਨਸਾਨ ਹੈ ਜੋ ਇੱਕ ਮਨੁੱਖ ਦੇ ਉੱਤੇ ਭਰੋਸਾ ਰੱਖਦਾ ਹੈ. If you want to grow spiritually, ਜੇਕਰ ਤੁਸੀਂ ਆਤਮਿਕ ਤੌਰ ਤੇ ਵਧਣਾ ਚਾਹੁੰਦੇ ਹੋ, you will not grow by laying hand me or like my kind of people. ਅਤੇ ਮੇਰੇ ਵਰਗੇ ਲੋਕਾਂ ਦੇ ਹੱਥ ਰੱਖਣ ਦੇ ਨਾਲ ਤੁਸੀਂ ਨਹੀਂ ਵਧੋਗੇ. You will grow spiritually by your own self. ਆਪਣੇ ਖੁਦ ਦੇ ਕਰਕੇ ਹੀ ਤੁਸੀਂ ਆਪਣੇ ਆਤਮਿਕ ਜੀਵਨ ਦੇ ਚ ਵੱਧ ਸਕਦੇ ਹੋ. That's what Paul says again and again. Read his epistles carefully. ਅਤੇ ਪੌਲਸ ਦੀਆਂ ਪੱਤਰੀਆਂ ਨੂੰ ਬੜੇ ਧਿਆਨ ਦੇ ਨਾਲ ਪੜ੍ਹ ਕੇ ਵੇਖੋ. ਵਾਰ-ਵਾਰ ਉਹਨੇ ਕਿਹਾ, Do not deceive yourself. ਵਚਨ ਦੇ ਵਿੱਚ ਪ੍ਰਭੂ ਦਾ ਦਾਸ ਕਹਿੰਦਾ, ਆਪਣੇ ਆਪ ਨੂੰ ਧੋਖਾ ਨਾ ਦਿਓ. Do not deceive yourself by a superstitious attitudes. ਅਤੇ ਗਲਤ ਫਹਿਮੀਆਂ ਵਾਲੇ ਤਰੀਕੇ ਦੇ ਨਾਲ ਤੁਸੀਂ ਆਪਣੇ ਆਪ ਨੂੰ ਧੋਖਾ ਨਾ ਦਿਓ. Don't follow the world. ਸੰਸਾਰ ਦੇ ਪਿੱਛੇ ਨਾ ਚੱਲੋ. Follow the word. ਵਚਨ ਦੇ ਪਿੱਛੇ ਚੱਲੋ. What does the scripture say? ਵਚਨ ਕੀ ਕਹਿੰਦਾ ਹੈ? You need to know the word of God. ਪਰਮੇਸ਼ਰ ਦਾ ਵਚਨ ਤੁਹਾਨੂੰ ਜਾਣਨ ਦੀ ਲੋੜ ਹੈ. Don't believe everyone blindly. ਅਤੇ ਕਿਸੇ ਨੂੰ ਅੰਨੇ ਬਣ ਕੇ ਕਿਸੇ ਦੀ ਗਵਾਹੀ ਨਾ ਕਰੋ. Everyone wants success. Sare safal hona chahunde ne. Everyone wants to prosper. Sare vadhna chahunde ne. Not in a worldly, in a wrong way. Parantu assi sansar de vich assi galat tareeke de naal nahi. Who has come up in life with lies and deception. Ate tusi jeevan de vich bahut sare dhokha te bahut sare andhvishwas de vich vadhe ho. If anybody has come up in life in lies and deception, jekar apne jeevan vich kise vyakti ne tarakki paayi hai dhokhe dhadi de naal, they will fall. Ek din digg pange. Don't take a decision by seeing today's life. Ajj de jeevan nu dekh ke kade tusi faisla na leo ki vyakti dhokhe dhadi de naal upar ja reha te main vi eh karan. Joshua was in need of a great move of God. ਅਤੇ ਯੋਸ਼ੂਆ ਨੂੰ ਜ਼ਰੂਰਤ ਸੀ ਪਰਮੇਸ਼ਵਰ ਦੇ ਮਹਾਨ ਮਹਾਨ ਯੋਜਨਾ ਨੂੰ ਦਿਖਾਉਣ ਦੇ ਲਈ. Joshua wanted to be a conqueror. ਯੋਸ਼ੂਆ ਤੇ ਜਿੱਤਣਾ ਚਾਹੁੰਦਾ ਇੱਕ ਯੋਧੇ ਦੀ ਤਰ੍ਹਾਂ. He wants to be a successful person in his life. ਆਪਣੇ ਜੀਵਨ ਦੇ ਵਿੱਚ ਉਹ ਸਫਲ ਵਿਅਕਤੀ ਬਣਨਾ ਚਾਹੁੰਦਾ. What happened? ਕੀ ਹੋਇਆ? He was worried about it. ਚਿੰਤਾ ਕਰ ਰਿਹਾ ਸੀ ਉਹ ਸਫਲ. He was thinking, how can I be a successful person? ਉਹ ਸੋਚ ਰਿਹਾ ਸੀ ਕਿ ਕਿਵੇਂ ਮੈਂ ਸਫਲ ਵਿਅਕਤੀ ਬਣ ਸਕਦਾ. How can I come up in my life? ਮੈਂ ਆਪਣੇ ਜੀਵਨ ਵਿੱਚ ਕਿਵੇਂ ਤਰੱਕੀ ਪਾ ਸਕਦਾ ਹਾਂ? My previous leader Moses is the most successful man. ਅਤੇ ਜਿਹੜਾ ਮੇਰਾ ਪਿਛਲਾ ਅਗਵਾ ਸੀ ਉਹ ਤਾਂ ਬੜਾ ਸਫਲ ਵਿਅਕਤੀ ਸੀ ਮੂਸਾ. People heard him. ਮੂਸਾ ਦੀਆਂ ਗੱਲਾਂ ਨੂੰ ਲੋਕਾਂ ਨੇ ਸੁਣਿਆ. The power of God was manifesting. ਅਤੇ ਪਰਮੇਸ਼ਰ ਦੀ ਸਾਮਰਥ ਉਹਨਾਂ ਦੇ ਸਾਹਮਣੇ ਪ੍ਰਗਟ ਹੋਈ. Signs and wonders are happening in front of the people. ਚਮਤਕਾਰ ਲੋਕਾਂ ਦੇ ਸਾਹਮਣੇ ਪ੍ਰਭੂ ਦੇ ਦਾਸ ਮੂਸਾ ਦੇ ਦੁਆਰਾ ਪ੍ਰਗਟ ਹੋਏ. These people respected him. ਅਤੇ ਉਹਦੇ ਲੋਕਾਂ ਨੇ ਮੂਸਾ ਦਾ ਆਦਰ ਵੀ ਕੀਤਾ. But these people will not respect me. ਪਰੰਤੂ ਇਹ ਲੋਕ ਜੋ ਮੇਰਾ ਆਦਰ ਨਹੀਂ ਕਰ
ਕਰ ਰਹੇ why I am not successful that's why people are not respecting me ਉਹ ਕਹਿ ਰਿਹਾ ਕਹਿੰਦਾ ਮੈਂ ਸਫਲ ਵਿਅਕਤੀ ਨਹੀਂ ਐਸੇ ਕਰਕੇ ਲੋਕ ਮੇਰਾ ਆਦਰ ਨਹੀਂ ਕਰਦੇ people have not seen god in me that's why people is not respecting me ਲੋਕਾਂ ਨੇ ਮੇਰੇ ਅੰਦਰ ਪਰਮੇਸ਼ਵਰ ਨਹੀਂ ਵੇਖਿਆ ਐਸੇ ਕਰਕੇ ਮੇਰਾ ਆਦਰ ਨਹੀਂ ਕਰ ਰਹੇ worried he's thinking how can I go into the successful way ਚਿੰਤਾ ਕਰ ਰਿਹਾ ਸੋਚ ਰਿਹਾ ਕਿ ਕਿਵੇਂ ਮੈਂ ਸਫਲਤਾ ਵਾਲੇ ਤਰੀਕੇ ਰਾਹ ਤੇ ਜਾ ਸਕਦਾ how can be like moses here ਕਿਵੇਂ ਮੈਂ ਮੂਸਾ ਦੀ ਤਰ੍ਹਾਂ ਬਣ ਸਕਦਾ ਹਾਂ open the bible the book of joshua ਅਸੀਂ ਖੋਲਾਂਗੇ ਆਪਣੀ ਬਾਈਬਲ ਯੋਸ਼ੂਆ ਦੀ ਕਿਤਾਬ ਦੇ ਸ਼ਬਦ 1 ਉਹਦਾ ਪਹਿਲਾ ਅਧਿਆਇ verse 8 ਉਹਦੀ 8 ਆਇਤ god is not saying to you know joshua here ਇੱਥੇ ਪਰਮੇਸ਼ਵਰ ਯੋਸ਼ੂਆ ਨੂੰ ਨਹੀਂ ਕਹਿ ਰਿਹਾ imitate moses ਉਹਨੇ ਕਿਹਾ ਕਹਿੰਦਾ ਕਿ ਮੂਸਾ ਦੀ ਕਾਪੀ ਕਰ ਨਕਲ ਕਰ ਉਹਦੀ he didn't say that ਇਦਾਂ ਨਹੀਂ ਕਿਹਾ follow moses he never said ਉਨੇ ਕਦੇ ਵੀ ਨਹੀਂ ਕਿਹਾ ਕਿ ਮੂਸਾ ਦੇ ਪਿੱਛੇ ਚੱਲ he said trust my word ਉਨੇ ਕਿਹਾ ਕਹਿੰਦਾ ਮੇਰੇ ਵਚਨ ਦੇ ਤੇ ਭਰੋਸਾ ਰੱਖ believe in my word ਮੇਰੇ ਵਚਨ ਦੇ ਤੇ ਵਿਸ਼ਵਾਸ ਰੱਖ don't trust anyone ਕਿਸੇ ਤੇ ਉੱਤੇ ਭਰੋਸਾ ਨਾ ਕਰ believe in me ਮੇਰੇ ਉੱਤੇ ਭਰੋਸਾ ਕਰ believe in my scripture ਅਤੇ ਮੇਰੇ ਵਚਨ ਦੇ ਚ ਵਿਸ਼ਵਾਸ ਰੱਖ depend on it ਉਹਦੇ ਉੱਤੇ ਭਰੋਸਾ ਰੱਖ meditate day and night ਦਿਨ ਰਾਤ ਦੇ ਤੇ ਮਨਨ ਕਰ observe it ਅਤੇ ਇਹਦੇ ਵੱਲ ਧਿਆਨ ਲਾ do what it says ਜੋ ਇਹ ਵਚਨ ਕਰਨ ਲਈ ਕਹਿੰਦਾ ਉਹ ਕਰ if you follow if you obey if you do what I say ਅਤੇ ਜੋ ਮੈਂ ਕਹਿ ਰਿਹਾ ਜੇਕਰ ਤੂੰ ਉਹਨੂੰ ਮੰਨ ਕੇ ਉਹਦੇ ਪਿੱਛੇ ਚੱਲੇਗਾ you will be a successful person ਤੂੰ ਸਫਲ ਬਣ ਜਾਏਗਾ gospel of john chapter 1 verse 1 says ਅਤੇ ਯੂਨਾ ਦੀ ਅੰਜੀਲ ਦਾ ਇੱਕ ਦੇ ਉਸਦੇ ਇੱਕ ਆਇਤ ਵਿੱਚ ਲਿਖਿਆ in the beginning was the word ਆਦ ਵਿੱਚ ਵਚਨ ਸੀ that word was with god ਵਚਨ ਪਰਮੇਸ਼ਵਰ ਦੇ ਸੰਗ ਸੀ and that word is jesus ਅਤੇ ਉਹ ਵਚਨ ਯਿਸੂ ਮਸੀਹ ਹੈ and this word jesus what did he say ਅਤੇ ਉਹੀ ਸ਼ਬਦ ਯਿਸੂ ਮਸੀਹ ਕੀ ਕਹਿ ਰਿਹਾ ਹੈ imitate me ਉਹ ਕਹਿੰਦਾ ਮੇਰਾ ਅਨੁਸਰਣ ਕਰੋ follow me ਮੇਰੇ ਪਿੱਛੇ ਚੱਲੋ walk with me ਮੇਰੇ ਨਾਲ ਚੱਲੋ ਡੂ ਵਾਟ ਆਈ ਹੈਵ ਡਨ ਜੋ ਮੈਂ ਕੀਤਾ ਉਹ ਕਰੋ ਵੀ ਨੀਡ ਟੂ ਰਿਅਲਾਈਜ਼ ਹੇਅਰ ਟੁਡੇ ਅੱਜ ਸਾਨੂੰ ਜਾਣਨ ਦੀ ਜ਼ਰੂਰਤ ਹੈ ਮਾਈ ਫਾਲੋਇੰਗ ਦ ਲਾਰਡ অর ਐਮ ਆਈ ਫਾਲੋਇੰਗ ਸਮਵਨ ਐਲਸ ਕੀ ਮੈਂ ਪ੍ਰਭੂ ਦੇ ਪਿੱਛੇ ਚੱਲ ਰਿਹਾ ਜਾਂ ਮੈਂ ਕਿਸੇ ਵਿਅਕਤੀ ਦੇ ਪਿੱਛੇ ਚੱਲ ਰਿਹਾ ਯੂ ਹੈਵ ਬਾਈਬਲ ਇਨ ਯੋਰ ਹਾਊਸ ਤੁਹਾਡੇ ਘਰ ਦੇ ਵਿੱਚ ਤੁਹਾਡੇ ਕੋਲ ਬਾਈਬਲ ਹੈਗੀ ਰੀਡ ਇਟ ਉਹਨੂੰ ਪੜੋ ਮੈਡੀਟੇਟ ਉਹਦੇ ਤੇ ਧਿਆਨ ਕਰੋ ਮਨਨ ਕਰੋ ਉਹਨੂੰ ਦਿਲ ਨਾਲ ਯਾਦ ਕਰੋ ਯੂਸ ਦੋਸ ਵਰਡਸ ਇਨ ਯੋਰ ਪ੍ਰੇਅਰ ਲਾਈਫ ਅਤੇ ਉਹ ਸ਼ਬਦਾਂ ਦਾ ਇਸਤੇਮਾਲ ਕਰੋ ਆਪਣੀ ਪ੍ਰਾਰਥਨਾ ਦੇ ਵਿੱਚ ਵੇਟ ਔਨ ਦ ਲਾਰਡ ਪ੍ਰਭੂ ਦਾ ਇੰਤਜ਼ਾਰ ਕਰੋ ਡਿਪੈਂਡ ਔਨ ਦ ਲਾਰਡ ਉਹਦੇ ਤੇ ਭਰੋਸਾ ਰੱਖੋ ਸੇ ਗੋਡ ਆਈ ਐਮ ਰੈਡੀ ਸਪੀਕ ਯੋਰ ਵਰਡ ਪ੍ਰਭੂ ਨੂੰ ਕਹੋ ਪ੍ਰਭੂ ਮੈਂ ਤਿਆਰ ਹਾਂ ਆਪਣਾ ਵਚਨ ਮੇਰੇ ਨਾਲ ਬੋਲ ਸੋ ਵੈਨ ਯੂ ਹੀਅਰ ਹਿਮ ਓਬੇ ਹਿਮ ਜਦੋਂ ਤੁਸੀਂ ਉਹਦੀਆਂ ਗੱਲਾਂ ਸੁਣਦੇ ਹੋ ਉਹਦੀ ਪਾਲਣਾ ਵੀ ਕਰੋ ਸਕਸੈਸ ਵਿਲ ਫਾਲੋ ਯੂ ਸਫਲਤਾ ਤੁਹਾਡੇ ਪਿੱਛੇ ਭੱਜੀ ਆਏਗੀ So we have only one Holy Spirit. ਸਾਡੇ ਕੋਲ ਇੱਕ ਹੀ ਪ੍ਰਭੂ ਦਾ ਪਵਿੱਤਰ ਆਤਮਾ ਦਿੱਤਾ ਹੈ। Nine gifts of the Holy Spirit. ਅਤੇ ਉਸ ਪਵਿੱਤਰ ਆਤਮਾ ਦੇ ਜਿਹੜੇ ਦਾਨ ਨੇ ਉਹ 9 ਨੇ। Nine gifts of the Holy Spirit. ਪਵਿੱਤਰ ਆਤਮਾ ਦੇ 9 ਵਰਦਾਨ and nine fruits of the Holy Spirit. ਅਤੇ 9 ਪਵਿੱਤਰ ਆਤਮਾ ਦੇ ਫਲ। These all things are by only one Spirit. ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਇਹ ਇੱਕ ਹੀ ਪਵਿੱਤਰ ਆਤਮਾ ਦੇ ਵਿੱਚੋਂ ਨਿਕਲਦੀਆਂ ਨੇ। What did Jesus say? ਯਿਸੂ ਮਸੀਹ ਨੇ ਕੀ ਕਿਹਾ? You will know them by their fruits. ਯਿਸੂ ਮਸੀਹ ਨੇ ਇਹ ਗੱਲ ਆਖੀ ਕਿਹਾ ਤੁਸੀਂ ਉਹਨਾਂ ਦੇ ਫਲਾਂ ਤੋਂ ਹੀ ਉਹਨਾਂ ਨੂੰ ਪਛਾਣ ਲਓਗੇ ਕਿ ਉਹ ਕੌਣ ਨੇ. Fruits means you will know them by their characters. ਫਲਾਂ ਦਾ ਮਤਲਬ ਇਹ ਕਿ ਤੁਸੀਂ ਉਹਨਾਂ ਦੇ ਚਰਿੱਤਰ ਦੇ ਦੁਆਰਾ ਹੀ ਉਹਨਾਂ ਨੂੰ ਪਛਾਣ ਲਓਗੇ ਕਿ ਉਹ ਕੌਣ ਹਨ. So what are the benefits of speaking in tongues? ਪਵਿੱਤਰ ਅੰਨੇ ਭਾਸ਼ਾ ਦੇ ਵਿੱਚ ਬੋਲਣ ਦੇ ਲਾਭ ਕੀ ਹਨ? What happens? ਕੀ ਹੁੰਦਾ? ਅਸੀਂ ਅੰਨੇ ਭਾਸ਼ਾ ਬੋਲਣਾ ਸ਼ੁਰੂ ਕਰਦੇ ਹਾਂ. We will enter into the supernatural realm. ਅਤੇ ਉਦੋਂ ਅਸੀਂ ਅਦਭੁਤ ਇਲਾਕੇ ਦੇ ਵਿੱਚ ਪਰਮੇਸ਼ਰ ਦੇ ਅਦਭੁਤ ਆਤਮਿਕ ਇਲਾਕੇ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਹਾਂ. And this language, this prayer takes you into the realm of faith. ਅਤੇ ਇਹ ਜਿਹੜੀ ਅੰਨੇ ਭਾਸ਼ਾ ਜੋ ਪਵਿੱਤਰ ਆਤਮਾ ਦੇ ਦੁਆਰਾ ਸਾਨੂੰ ਮਿਲਦੀ ਹੈ ਉਹ ਸਾਨੂੰ ਵਿਸ਼ਵਾਸ ਵਾਲੇ ਇਲਾਕੇ ਦੇ ਵਿੱਚ ਸਾਨੂੰ ਦਾਖਲ ਕਰਵਾ ਦਿੰਦੀ ਇਟ ਵਿਲ ਗਿਵ ਅ ਇੰਟਰੈਂਸ ਪਾਸ ਟੂ ਦ ਯੂ ਨੋ ਰੈਲਮ ਸੁਪਰਨੈਚਰਲ ਰੈਲਮ ਆਫ ਫੇਥ ਅਤੇ ਵਿਸ਼ਵਾਸ ਦਾ ਜਿਹੜਾ ਇਲਾਕਾ ਅਦਭੁਤ ਇਲਾਕਾ ਜਿਹਦੇ ਵਿੱਚ ਅਸੀਂ ਦਾਖਲ ਹੋ ਜਾਂਦੇ ਹਾਂ ਸੈਂਸ ਆਫ ਫੇਥ ਵਿਸ਼ਵਾਸ ਦੀ ਇੰਦਰੀ ਸਿਕਸਥ ਸੈਂਸ ਛੇ ਇੰਦਰੀਆਂ ਵਿਸ਼ਵਾਸ ਦੀਆਂ ਵੈਰੀ ਫਰਸਟ ਬੈਨੀਫਿਟ
ਸਭ ਤੋਂ ਪਹਿਲਾ ਲਾਭ ਸਾਨੂੰ ਮਿਲਦਾ ਯਰ ਥੌਟਸ ਵਿਲ ਚੇਂਜ ਸਾਡੇ ਵਿਚਾਰ ਬਦਲ ਜਾਂਦੇ ਨੇ ਯਰ ਵਿਊਜ਼ ਵਿਲ ਚੇਂਜ ਤੁਹਾਡੇ ਜਿਹੜੇ ਦ੍ਰਿਸ਼ ਬਦਲ ਜਾਂਦਾ ਹੈ ਯੂ ਆਰ ਲਿਫਟਿੰਗ ਯੋਰਸੈਲਫ ਇਨਟੂ ਦ ਗੋਡਲੀ ਰੀਅਲਮ ਤੁਸੀਂ ਪਰਮੇਸ਼ਵਰ ਦੇ ਆਤਮਿਕ ਇਲਾਕੇ ਦੇ ਵੱਲ ਵਧਣਾ ਸ਼ੁਰੂ ਕਰ ਦਿੰਦੇ ਹੋ ਹੂ ਲਿਵਸ ਇਨ ਦ ਸੁਪਰਨੈਚੁਰਲ ਰੀਅਲਮਸ ਔਰ ਉਸ ਇਲਾਕੇ ਵਿੱਚ ਕੌਣ ਰਹਿੰਦਾ ਹੈ ਗੋਡ ਲਿਵਸ ਪਰਮੇਸ਼ਵਰ ਰਹਿੰਦਾ ਹੈ ਯੂ ਆਰ ਸਪੀਕਿੰਗ ਇਨ ਟੰਗਸ ਯੋਰ ਪ੍ਰੇਅਰ ਇਨ ਦ ਸਪਿਰਿਟ ਪ੍ਰੋਮੋਟਸ ਯੂ ਇਨਟੂ ਦ ਸੁਪਰਨੈਚੁਰਲ ਰੀਅਲਮ ਅੰਨੇ ਭਾਸ਼ਾ ਵਿੱਚ ਪ੍ਰਾਰਥਨਾ ਕਰਨਾ ਤੁਹਾਨੂੰ ਦਾਖਲ ਕਰਵਾ ਦਿੰਦਾ ਹੈ ਪ੍ਰਭੂ ਦੇ ਇਲਾਕੇ ਵਿੱਚ ਜਿਹੜਾ ਆਤਮਿਕ ਇਲਾਕਾ ਹੈ ਵਿਚ ਵਿਲ ਟੇਕ ਯੂ ਨੀਅਰਰ ਟੂ ਗੋਡ ਉਹ ਪ੍ਰਭੂ ਦੇ ਹੋਰ ਤੁਹਾਨੂੰ ਨੇੜੇ ਲੈ ਜਾਂਦਾ ਹੈ ਐਂਡ ਯੂ ਵਿਲ ਬਿਗਨ ਟੂ ਸੀਕ ਵਾਟ ਗੋਡ ਵਾਂਟਸ ਯੂ ਟੂ ਡੂ ਅਤੇ ਤੁਸੀਂ ਫਿਰ ਉਹ ਖੋਜਣ ਦੀ ਕੋਸ਼ਿਸ਼ ਕਰਨਾ ਸ਼ੁਰੂ ਕਰ ਦਿੰਦੇ ਹੋ ਜੋ ਪ੍ਰਭੂ ਤੁਹਾਡੇ ਤੋਂ ਕਰਵਾਉਣਾ ਚਾਹੁੰਦਾ ਹੈ ਐਸ ਅ ਐਕਸਪੈਕਟਿੰਗ ਸਪਿਰਚੁਅਲ ਗਰੋਥ ਜਿਵੇਂ ਤੁਸੀਂ ਆਤਮਿਕ ਵਿਕਾਸ ਦੀ ਆਸ ਕਰ ਰਹੇ ਹੋ ਐਸ ਅ ਐਕਸਪੈਕਟਿੰਗ ਸਪਿਰਚੁਅਲ ਮੈਚੁਰਿਟੀ ਜਿਸ ਤਰ੍ਹਾਂ ਤੁਸੀਂ ਆਤਮਿਕ ਪਰਿਪੱਕਤਾ ਦੇ ਵਿੱਚ ਵਧਣਾ ਜਾ ਰਹੇ ਹੋ ਐਸ ਯੂ ਵਾਂਟ ਟੂ ਸੀ ਗੋਡ ਜਿਸ ਤਰ੍ਹਾਂ ਤੁਸੀਂ ਪਰਮੇਸ਼ਵਰ ਨੂੰ ਦੇਖਣਾ ਚਾਹੁੰਦੇ ਹੋ ਸਡਨ ਪ੍ਰੋਮੋਸ਼ਨ ਇਨ ਦ ਸਪਿਰਚੁਅਲ ਸੁਪਰਨੈਚੁਰਲ ਰੀਅਲ ਅਚਾਨਕ ਤੁਹਾਡੀ ਪਦਵੀ ਉੱਚੀ ਹੋ ਜਾਏਗੀ ਕਿ ਤੁਸੀਂ ਪਰਮੇਸ਼ਵਰ ਦੇ ਇਲਾਕੇ ਵਿੱਚ ਦਾਖਲ ਹੋ ਸਕੋ ਓਪਨ ਦ ਬਾਈਬਲ ਇਨ ਦ ਬੁੱਕ ਆਫ ਕੋਲੋਸੀਅਨਸ ਕੋਲੋਸੀਅਨਸ ਕੋਲੋਸੀਅਨ ਦੀ ਕਿਤਾਬ ਅਸੀਂ ਬਾਈਬਲ ਦੇ ਵਿੱਚ ਖੋਲਾਂਗੇ ਕੋਲੋਸੀਅਨਸ ਚੈਪਟਰ 3 ਵਰਸ 1 ਉਹਦਾ ਤੀਸਰਾ ਅਧਿਆਇ ਉਸ ਦੀ ਪਹਿਲੀ ਆਇਤ ਵਾਟ ਸਕ੍ਰਿਪਚਰ ਇਸ ਸੇਇੰਗ ਵਾਟ ਪੌਲ ਇਸ ਸੇਇੰਗ ਹੇਅਰ ਦੇ ਪ੍ਰਭੂ ਦਾ ਦਾਸ ਪੌਲਸ ਕੀ ਕਹਿ ਰਿਹਾ ਵਚਨ ਦੇ ਵਿੱਚ ਰੇਜ਼ ਯੋਰਸੈਲਫ ਇਨਟੂ ਦ ਸਪਿਰਚੁਅਲ ਰੀਅਲਮ ਆਪਣੇ ਆਪ ਨੂੰ ਉੱਪਰ ਉਠਾਓ ਪ੍ਰਭੂ ਦੇ ਆਤਮਿਕ ਇਲਾਕੇ ਦੇ ਵਿੱਚ ਰੇਜ਼ ਯੋਰਸੈਲਫ ਇਨਟੂ ਦ ਹੋਲੀ ਸਪਿਰਿਟ ਰੀਅਲਮ ਅਤੇ ਆਪਣੇ ਆਪ ਨੂੰ ਉੱਪਰ ਉਠਾਓ ਪਰਮੇਸ਼ਵਰ ਦੇ ਆਤਮਿਕ ਇਲਾਕੇ ਦੇ ਵਿੱਚ ਦਾਖਲ ਹੁੰਦੇ ਨੇ ਇਨਫ ਟੂ ਲਿਵ ਇਨ ਦ ਸੈਂਸਫੁਲ ਵਰਲਡ ਬਾਈ ਸੈਂਸਿੰਗ ਵਰਲਡ ਬੜਾ ਕਾਫੀ ਹੋ ਗਿਆ ਤੁਸੀਂ ਇਸ ਪੰਜ ਪ੍ਰਕਾਰ ਦੀਆਂ ਇੰਦਰੀਆਂ ਦੇ ਨਾਲ ਸੰਸਾਰ ਵਿੱਚ ਜੀ ਰਹੇ ਸੀ ਵਾਟ ਆਰ ਦੀਸ ਫਾਈਵ ਸੈਂਸਸ ਹੈਸ ਲੈਡ ਯੂ ਸੋ ਫਾਰ ਅਤੇ ਹੁਣ ਤੱਕ ਇਹ ਪੰਜ ਪ੍ਰਕਾਰ ਦੀਆਂ ਇੰਦਰੀਆਂ ਨੇ ਤੁਹਾਡੀ ਗਵਾਹੀ ਕੀਤੀ ਹੈ ਵਾਟ ਟੂ ਈਟ ਕੀ ਖਾਣਾ ਹੈ ਵੇਅਰ ਟੂ ਸਲੀਪ ਕਿੱਥੇ ਸੋਣਾ ਹੈ ਵਾਟ ਟੂ ਵੇਅਰ ਕੀ ਪਹਿਨਣਾ ਹੈ ਹਾਊ ਟੂ ਡੂ ਸ਼ੋ ਆਫ ਅਤੇ ਆਪਣੇ ਆਪ ਨੂੰ ਕਿਵੇਂ ਦਿਖਾਉਣਾ ਹੈ ਹਾਊ ਟੂ ਲਿਵ ਇਨ ਅਡਲਟਰੀ ਕਿਵੇਂ ਇਸ ਸੰਸਾਰ ਦੇ ਵਿੱਚ ਗੰਦਗੀ ਦੇ ਵਿੱਚ ਰਹਿਣਾ ਹੈ ਹਾਊ ਟੂ ਲਿਵ ਇਨ ਦ ਵਰਲਡਲੀ ਫੈਸ਼ਨ ਅਤੇ ਇਸ ਸੰਸਾਰ ਦੇ ਫੈਸ਼ਨ ਦੇ ਵਿੱਚ ਕਿਵੇਂ ਜਿਉਣਾ ਹੈ ਇਟ ਸੇਜ਼ ਹੀ ਸੇਜ਼ ਇਨਫ ਨਾਓ ਕਹਿੰਦਾ ਹੁਣ ਬਸ ਹੋ ਗਈ ਇਹਦੀ ਰੇਜ਼ ਯੋਰਸੈਲਫ ਇਨਟੂ ਦ ਹੈਵਨਲੀ ਆਪਣੇ ਆਪ ਨੂੰ ਉੱਪਰ ਉਠਾ ਲਓ ਆਤਮਿਕ ਇਲਾਕੇ ਦੇ ਵਿੱਚ ਐਂਡ ਬਿਗਨ ਟੂ ਸੀਕ ਦ ਥਿੰਗਸ ਆਫ ਗੋਡ ਪਰਮੇਸ਼ਰ ਦੀਆਂ ਗੱਲਾਂ ਨੂੰ ਖੋਜਣਾ ਸ਼ੁਰੂ ਕਰ ਦਿਓ ਬਾਈ ਬੀਇੰਗ ਲਿਵਿੰਗ ਇਨ ਫਾਈਵ ਸੈਂਸਸ ਯੂ ਕੈਨ ਨਾਟ ਐਕਸਪੀਰੀਅੰਸ ਹੈਵਨਲੀ ਥਿੰਗਸ ਪੰਜ ਪ੍ਰਕਾਰ ਦੀਆਂ ਇੰਦਰੀਆਂ ਦੇ ਨਾਲ ਤੁਸੀਂ ਸਵਰਗੀ ਗੱਲਾਂ ਨੂੰ ਸਮਝ ਨਹੀਂ ਸਕਦੇ ਅਨੁਭਵ ਨਹੀਂ ਕਰ ਸਕਦੇ ਵਾਟ ਬਲੇਸਿੰਗਸ ਯੂ ਆਰ ਐਕਸਪੈਕਟਿੰਗ ਜਿਹੜੀ ਬਰਕਤ ਦੀ ਆਸ ਕਰ ਰਹੇ ਹੋ ਤੁਸੀਂ ਇਫ ਯੂ ਵਾਂਟ ਦੋਸ ਆਲ ਬਲੇਸਿੰਗਸ ਇਨ ਯੋਰ ਲਾਈਫ ਜੇਕਰ ਉਹ ਬਰਕਤਾਂ ਤੁਸੀਂ ਆਪਣੇ ਜੀਵਨ 'ਚ ਚਾਹੁੰਦੇ ਹੋ ਯੂ ਨੀਡ ਟੂ ਐਂਟਰ ਇਨਟੂ ਦ ਸਪਿਰਚੁਅਲ ਰੀਅਲਮ ਵਾਟ ਪੌਲ ਇਸ ਸਪੀਕਿੰਗ ਹੇਅਰ ਜਿਸ ਗੱਲ ਪ੍ਰਭੂ ਦਾ ਦਾਸ ਪੌਲਸ ਕਹਿ ਰਿਹਾ ਉਸ ਆਤਮੀ ਇਲਾਕੇ ਦੇ ਵਿੱਚ ਤੁਹਾਨੂੰ ਦਾਖਲ ਹੋਣ ਦੀ ਜ਼ਰੂਰਤ ਹੈ ਬੁੱਕ ਆਫ ਐਫੇਸ਼ੀਅਨਸ ਅਫਸੀਆਂ ਦੀ ਕਿਤਾਬ ਫਸਟ ਚੈਪਟਰ ਉਹਦਾ ਪਹਿਲਾ ਅਧਿਆਇ ਰੀਡ ਵਰਸ 3 ਉਹਦੀ ਤੀਸਰੀ ਆਇਤ ਵਾਟ ਦ ਸਕ੍ਰਿਪਚਰ ਇਸ ਸੇਇੰਗ ਹੇਅਰ ਇੱਥੇ ਵਚਨ ਕੀ ਕਹਿ ਰਿਹਾ ਸਾਨੂੰ ਆਵਰ ਗੋਡ ਹੈਸ ਬਲੈਸਡ ਅਸ ਇਨਟੂ ਦ ਸੁਪਰਨੈਚੁਰਲ ਰੀਅਲਮ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸਵਰਗੀ ਥਾਵਾਂ ਦੇ ਨਾਲ ਬਲੈਸ ਕੀਤਾ ਬਰਕਤ ਦਿੱਤੀ ਹੈ ਹੀ ਹੈਸ ਰਿਲੀਜ਼ਡ ਆਲ ਦ ਬਲੈਸਿੰਗਸ ਇਨ ਦ ਸਪਿਰਿਟ ਅਤੇ ਆਤਮਾ ਦੇ ਦੁਆਰਾ ਉਹਨੇ ਸਾਰੀਆਂ ਬਰਕਤਾਂ ਸਾਡੇ ਤੇ ਨਿਸ਼ਾਵਰ ਕਰ ਦਿੱਤੀਆਂ ਇਟ ਇਜ਼ ਵੇਟਿੰਗ ਇਨਟੂ ਦ ਸੁਪਰਨੈਚੁਰਲ ਰੀਅਲਮ ਅਤੇ ਸਵਰਗੀ ਥਾਵਾਂ ਦੇ ਵਿੱਚ ਆਤਮਿਕ ਬਰਕਤਾਂ ਸਾਡਾ ਇੰਤਜ਼ਾਰ ਕਰ ਰਹੀਆਂ ਨੇ ਇਫ ਯੂ ਵਾਂਟ ਟੂ ਰੀਸੀਵ ਦੋਸ ਬਲੈਸਿੰਗਸ ਜੇਕਰ ਉਹ ਬਰਕਤਾਂ ਨੂੰ ਤੁਸੀਂ ਪਾਉਣਾ ਹੈ ਇਫ ਯੂ ਵਾਂਟ ਟੂ ਬ੍ਰਿੰਗ ਨੈਚੁਰਲੀ ਦੋਸ ਬਲੈਸਿੰਗਸ ਜੇਕਰ ਕੁਦਰਤੀ ਤੌਰ ਤੇ ਉਸ ਬਰਕਤਾਂ ਨੂੰ ਤੁਸੀਂ ਥੱਲੇ ਲੈ ਕੇ ਆਉਣਾ ਹੈ ਯੂ ਹੈਵ ਟੂ ਗੈਟ ਇਨਟੂ ਦੈਟ ਰੀਅਲਮ ਉਸ ਸਵਰਗੀ ਥਾਂ ਦੇ ਵਿੱਚ ਤੁਹਾਨੂੰ ਦਾਖਲ ਹੋਣਾ ਪਏਗਾ ਐਂਡ ਵਿਦਆਊਟ ਦਿਸ ਪ੍ਰੇਅਰ ਵਿਦਆਊਟ ਦਿਸ ਸਪਿਰਚੁਅਲ ਲੈਂਗੁਏਜ ਵਿਦਆਊਟ ਦਿਸ ਟੰਗ ਯੂ ਕੈਨ ਨਾਟ ਐਂਟਰ ਇਨਟੂ ਦ ਸੁਪਰਨੈਚੁਰਲ ਰੀਅਲਮ ਪ੍ਰਭੂ ਦੀ ਆਤਮਿਕ ਭਾਸ਼ਾ ਤੋਂ ਬਿਨਾ ਕਦੇ ਵੀ ਅਸੀਂ ਸਵਰਗੀ ਥਾਂ ਦੇ ਵਿੱਚ ਸਵਰਗੀ ਇਲਾਕੇ ਦੇ ਵਿੱਚ ਪ੍ਰਵੇਸ਼ ਨਹੀਂ ਕਰ ਸਕਦੇ ਹਾਊ ਡੂ ਆਈ ਸੇ ਦੈਟ ਕਿਵੇਂ ਮੈਂ ਕਹਿਣਾ ਹੈ ਬਿਕਾਜ਼ ਦ ਹੋਲੀ ਸਪਿਰਿਟ ਹੂ ਇਜ਼ ਇਨ ਯੂ ਹੈਸ ਕਮ ਫਰਮ ਦੈਟ ਪਲੇਸ ਕਿਉਂਕਿ ਜਿਹੜਾ ਪਵਿੱਤਰ ਆਤਮਾ ਮੇਰੇ ਅੰਦਰ ਰਹਿੰਦਾ ਹੈ ਕਿ ਕੋਈ ਪਵਿੱਤਰ ਆਤਮਾ ਉਸੇ ਸਵਰਗੀ ਥਾਂ ਦੇ ਵਿੱਚੋਂ ਹੀ ਆਇਆ ਹੈ ਬਿਕਾਜ਼ ਹੀ ਹੈਸ ਕਮ ਫਰਮ ਦੈਰ ਕਿਉਂਕਿ ਪਵਿੱਤਰ ਆਤਮਾ ਉਸੇ ਸਵਰਗੀ ਥਾਂ ਤੋਂ ਆਇਆ ਹੈ ਹੀ ਨੋਜ਼ ਹਾਊ ਟੂ ਲੀਡ ਮੀ ਦੈਰ ਅਤੇ ਉਹਨੂੰ ਇਹ ਵੀ ਪਤਾ ਹੈ ਕਿ ਉਹਨੇ ਮੈਨੂੰ ਕਿਵੇਂ ਉੱਥੇ ਲੈ ਕੇ ਜਾਣਾ ਹੈ The devil we had inside, the evil spirit we had inside. ਅਤੇ ਤੇ ਦੁਸ਼ਟ ਆਤਮਾ ਜਿਹੜੀ ਸਾਡੇ ਅੰਦਰ ਹੈ The sin we had inside. ਪਾਪ ਜਿਹੜਾ ਸਾਡੇ ਅੰਦਰ ਹੈ Where did the evil spirit led us? ਅਤੇ ਇਹ ਜਿਹੜਾ ਪਾਪ ਸਾਡੀ ਕਿੱਥੇ ਗਵਾਹੀ ਕਰਦਾ ਹੈ He led into the world. ਉਹ ਸੰਸਾਰ ਦੇ ਵੱਲ ਸਾਡੀ ਗਵਾਹੀ ਕਰਦਾ ਹੈ We are struggling in this world. ਇਸ ਸੰਸਾਰ ਦੇ ਵਿੱਚ ਅਸੀਂ ਦੁੱਖ ਚੱਲਦੇ ਰਹੇ We are fighting in this world. ਇਸ ਸੰਸਾਰ ਦੇ ਵਿੱਚ ਲੜਦੇ ਝਗੜਦੇ ਰਹੇ Facing the problems in the world. ਸੰਸਾਰ ਦੇ ਵਿੱਚ ਸਮੱਸਿਆਵਾਂ ਦਾ ਸਾਹਮਣਾ ਕਰਦੇ ਰਹਿੰਦੇ ਹਾਂ
ਕਿਉਂ ਯੂ ਹੈਵ ਦ ਅਰਥਲੀ ਸਪਿਰਿਟ ਕਿਉਂਕਿ ਤੁਹਾਡੇ ਕੋਲੇ ਇਹ ਧਰਤੀ ਦਾ ਆਤਮਾ ਹੀ ਦਿੱਤਾ ਹੈ ਈਵਲ ਸਪਿਰਿਟ ਯੂ ਹੈਵ ਅਤੇ ਇਹ ਜਿਹੜਾ ਕੀ ਹੈ ਧਰਤੀ ਦਾ ਆਤਮਾ ਕੀ ਹੈ ਦੁਸ਼ਟ ਆਤਮਾ ਈਵਲ ਸਪਿਰਿਟ ਵਿਲ ਲੀਡ ਯੂ ਇਨਟੂ ਦ ਵਰਲਡ ਐਂਡ ਵਰਲਡਲੀ ਅਫੇਅਰਸ ਅਤੇ ਇਹ ਜਿਹੜਾ ਧਰਤੀ ਦਾ ਆਤਮਾ ਹੈ ਸਾਨੂੰ ਸੰਸਾਰਿਕ ਚੀਜ਼ਾਂ ਦੇ ਵੱਲ ਜਾਂ ਸੰਸਾਰਿਕ ਫੈਸ਼ਨ ਦੇ ਵੱਲ ਸਾਡੀ ਅਗਵਾਈ ਕਰੇਗਾ ਬਟ ਦ ਹੋਲੀ ਸਪਿਰਿਟ ਵਿਲ ਲੀਡ ਇਨਟੂ ਦ ਹੈਵਨਲੀ ਰੈਲਮਸ ਪਰੰਤੂ ਪਰਮੇਸ਼ਰ ਦਾ ਪਵਿੱਤਰ ਆਤਮਾ ਸਾਡੀ ਸਵਰਗੀ ਥਾਂ ਦੇ ਵੱਲ ਅਗਵਾਈ ਕਰੇਗਾ ਬਟ ਦ ਟ੍ਰੈਜਡੀ ਯੂ ਆਰ ਨਾਟ ਗਰੋਇੰਗ ਅਪ ਪਰੰਤੂ ਘਟਨਾ ਇਹ ਹੈ ਤੁਸੀਂ ਵੱਧ ਨਹੀਂ ਰਹੇ ਯੂ ਆਰ ਨਾਟ ਕਮਿੰਗ ਆਊਟ ਆਫ ਦਿਸ ਸੈਂਸਸ ਤੁਸੀਂ ਇਹ ਪੰਜ ਪ੍ਰਕਾਰ ਦੀਆਂ ਇੰਦਰੀਆਂ ਦੇ ਵਿੱਚੋਂ ਵੱਧ ਕੇ ਅੱਗੇ ਆਉਂਦੇ ਹੀ ਨਹੀਂ ਯੂ ਆਰ ਨਾਟ ਕਮਿੰਗ ਆਊਟ ਆਫ ਯੂਰ ਵਰਲਡਲੀ ਲਸਟਸ ਸੰਸਾਰਿਕ ਅਭਿਲਾਸ਼ਾ ਦੇ ਵਿੱਚੋਂ ਤੁਸੀਂ ਬਾਹਰ ਆਉਂਦੇ ਯੂ ਆਰ ਨਾਟ ਕਮਿੰਗ ਆਊਟ ਆਫ ਯੂਰ ਅਨਹੋਲੀ ਲਾਈਵਸ ਤੁਸੀਂ ਆਪਣੇ ਅਪਵਿੱਤਰ ਜੀਵਨ ਦੇ ਵਿੱਚੋਂ ਬਾਹਰ ਆਉਂਦੇ ਹੀ ਨਹੀਂ ਯੂ ਆਰ ਨਾਟ ਕਮਿੰਗ ਆਊਟ ਆਫ ਯੂਰ ਡਿਸਓਬੀਡੀਐਂਟ ਨੇਚਰ ਅਤੇ ਅਨਾਗਿਆਕਾਰੀ ਸੁਭਾਅ ਦੇ ਵਿੱਚੋਂ ਤੁਸੀਂ ਬਾਹਰ ਆਉਂਦੇ ਯੂ ਆਰ ਨਾਟ ਕਮਿੰਗ ਆਊਟ ਆਫ ਯੂਰ ਵਰਸਟ ਐਂਗਰ ਯੂ ਹੈਵ ਅਤੇ ਆਪਣੇ ਪ੍ਰਿਸ਼ਟ ਗੁੱਸੇ ਦੇ ਵਿੱਚੋਂ ਤੁਸੀਂ ਬਾਹਰ ਆਉਂਦੇ ਹੀ ਨਹੀਂ We all know about Moses. ਅਸੀਂ ਮੂਸਾ ਦੇ ਬਾਰੇ ਸਾਰੇ ਜਾਣਦੇ ਹਾਂ What did God say to Moses? ਮੂਸਾ ਨੂੰ ਪ੍ਰਭੂ ਨੇ ਕੀ ਕਿਹਾ Lead these people into the land of milk and honey. ਉਹਨੇ ਕਿਹਾ ਕਹਿੰਦਾ ਇਹ ਲੋਕਾਂ ਦੀ ਗਵਾਹੀ ਕਰ ਉਸ ਦੇਸ਼ ਦੇ ਵੱਲ ਜਿੱਥੇ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ Did Moses go? ਕੀ ਮੂਸਾ ਗਿਆ What is the reason? ਉਹਦਾ ਕਾਰਨ ਕੀ ਹੈ Because of his anger. ਉਹਦੇ ਗੁੱਸੇ ਦੇ ਕਰਕੇ ਉਹ ਉਸ ਸ਼ਹਿਰ ਦੇ ਵਿੱਚ ਦਾਖਲ ਨਹੀਂ ਹੋ ਪਾਇਆ I've told you already. ਮੈਂ ਪਹਿਲਾਂ ਹੀ ਤੁਹਾਨੂੰ ਕਿਹਾ God will not tolerate our games. ਪਰਮੇਸ਼ਰ ਦੇ ਨਾਲ ਜੋ ਅਸੀਂ ਖੇਡ ਖੇਡਦੇ ਆ ਉਹ ਖੇਡ ਨੂੰ ਕਦੇ ਪਰਮੇਸ਼ਰ ਸਹਿਣ ਨਹੀਂ ਕਰੇਗਾ God will never tolerate our anger our unnecessary misunderstandings nor our foolishness ਪਰਮੇਸ਼ਰ ਕਦੇ ਵੀ ਸਹਿਣ ਨਹੀਂ ਕਰੇਗਾ ਸਾਡੇ ਗੁੱਸੇ ਨੂੰ ਸਾਡੀ ਮੂਰਖਤਾਈ ਨੂੰ ਔਰ ਸਾਡੀਆਂ ਗਲਤਫਹਿਮੀਆਂ ਨੂੰ As much as we talk about the greatest love of God jinna zyada assi prabhu yeshu prabhu de pyar de bare gall karde ha in other side he will punish you that great way only ate dusri odi side eh hai dusra passa oda eh hai ki us saza vi dinda if you misunderstand people I don't have any problem ਜੇਕਰ ਤੁਸੀਂ ਲੋਕਾਂ ਨੂੰ ਗਲਤ ਤਰੀਕੇ ਨਾਲ ਸਮਝ ਲਓਗੇ ਮੈਨੂੰ ਕੋਈ ਸਮੱਸਿਆ ਨਹੀਂ If you misunderstand God ਜੇਕਰ ਤੁਸੀਂ ਪ੍ਰਭੂ ਨੂੰ ਗਲਤ ਫਹਿਮੀ ਦੇ ਨਾਲ ਜਾਂ ਗਲਤ ਤਰੀਕੇ ਦੇ ਨਾਲ ਸਮਝ ਲਿਆ ਤਾਂ ਯੂ ਵਿਲ ਹੈਵ ਅ ਪ੍ਰੋਬਲਮ ਫੇਰ ਸਮੱਸਿਆ ਆਉਂਦੀ ਹੈ ਵਾਈ ਆਮ ਸੇਇੰਗ ਦੈਟ ਕਿਉਂ ਮੈਂ ਕਹਿ ਰਿਹਾ ਤੁਹਾਨੂੰ ਇਹ ਗੱਲਾਂ ਬਿਕੋਜ਼ ਯੂ ਨੋ ਮੋਸੇਸ ਡਿਡ ਨਾਟ ਟੇਮਡ ਹਿਸ ਕੈਰੈਕਟਰ ਜਿਹੜਾ ਮੂਸਾ ਸੀ ਉਹਨੇ ਆਪਣੇ ਚਰਿੱਤਰ ਨੂੰ ਪਾਲਤੂ ਨਹੀਂ ਬਣਾਇਆ ਆਪਣੇ ਚਰਿੱਤਰ ਨੂੰ ਕਾਬੂ ਦੇ ਵਿੱਚ ਨਹੀਂ ਰੱਖਿਆ ਨੇ ਸੋ ਹੀ ਮਿਸਡ ਮਿਲਕ ਐਂਡ ਹਨੀ ਇਸੇ ਕਰਕੇ ਉਹ ਦੁੱਧ ਤੇ ਸ਼ਹਿਦ ਵਾਲੀ ਜਗ੍ਹਾ ਤੇ ਉੱਤੇ ਅਪੜ ਨਹੀਂ ਚੱਕ ਸਕਿਆ ਮਿਸ ਹੋ ਗਈ ਉਹਦੇ ਤੋਂ Hebrews chapter 12 verse 6 ਇਬਰਾਨੀਆਂ ਦਾ ਖਤ ਉਹਦਾ 12 ਦੇ ਅਸਤੇ 6 ਹੈ ਇਟ ਇਜ਼ ਦ ਸਕ੍ਰਿਪਚਰ ਨਿਊ ਟੈਸਟਮੈਂਟ ਇਹ ਨਵੇਂ ਨਿਯਮ ਦੇ ਵਿੱਚ ਬਾਈਬਲ ਦੇ ਵਿੱਚ ਸ਼ਬਦ ਹਨ ਪੀਪਲ ਆਰ ਪ੍ਰੀਚਿੰਗ ਅ ਹਾਫ ਗੋਸਪਲ ਲੋਕ ਯਿਸੂ ਮਸੀਹ ਦੇ ਸੁਸਮਾਚਾਰ ਦਾ ਅੱਧਾ ਪ੍ਰਚਾਰ ਕਰ ਰਹੇ ਟੀਚਿੰਗ ਓਨਲੀ ਹਾਫ ਓਨਲੀ ਮਰਸੀ ਓਨਲੀ ਗ੍ਰੇਸ ਓਨਲੀ ਫੋਰਗਿਵਨੈਸ ਓਨਲੀ ਲਵ ਕੇਵਲ ਪਿਆਰ ਦਇਆ ਦੇ ਕਰੁਣਾ ਦੇ ਬਾਰੇ ਦੱਸਦੇ ਰਹਿੰਦੇ ਨੇ ਦੇ ਟਾਕਿੰਗ ਓਨਲੀ ਅਬਾਊਟ ਹੀਲਿੰਗ ਓਨਲੀ ਅਬਾਊਟ ਮਨੀ ਪੈਸੇ ਦੇ ਬਾਰੇ ਦੱਸਦੇ ਰਹਿੰਦੇ ਨੇ ਚੰਗਾਈ ਦੇ ਬਾਰੇ ਦੱਸਦੇ ਰਹਿੰਦੇ ਨੇ ਦ ਅਦਰ ਫੇਸ ਦੇ ਆਰ ਨਾਟ ਸ਼ੋਇੰਗ ਤੇ ਦੂਸਰਾ ਜਿਹੜਾ ਉਹਦਾ ਚਿਹਰੇ ਦਾ ਰੂਪ ਹੈ ਉਹ ਦਿਖਾਉਂਦੇ ਹੀ ਨਹੀਂ ਯੂ نو ਵਾਟ ਇਜ਼ ਦ ਅਦਰ ਫੇਸ ਆਫ ਗੋਡ ਅਤੇ ਪ੍ਰਭੂ ਯਿਸੂ ਮਸੀਹ ਦੇ ਚਿਹਰੇ ਦਾ ਦੂਸਰਾ ਪਾਸਾ ਕੀ ਹੈ ਇਟ ਇਜ਼ ਦ ਕੰਜ਼ੂਮਿੰਗ ਫਾਇਰ ਅਤੇ ਉਹਦਾ ਜਿਹੜਾ ਦੂਸਰਾ ਪਾਸਾ ਹੈ ਨਾ ਉਹ ਕੀ ਹੈ ਨਾਸ਼ ਕਰਨ ਵਾਲੀ ਅੱਗ ਭਸਮ ਕਰ ਦੇਣ ਵਾਲੀ ਅੱਗ ਹੈ ਇਜ਼ ਅ ਜੱਜ ਅਦਰ ਸਾਈਡ ਅਤੇ ਉਹਦਾ ਦੂਸਰਾ ਪਾਸਾ ਹੈ ਕਿ ਉਹ ਨਿਆਂ ਕਰਨ ਵਾਲਾ ਪਰਮੇਸ਼ਵਰ ਹੈ His other face is a lion, he's roaring. Ati ode chehre da dusra passa eh hai ki oh bhukda hoya sher hai. We are playing with him, we have taken him granted. Ati assi ohnu bada lightly ja bada ohnu hola ja le lene ki parmeshwar nu ehman. Let's commit sin. Koi gal nahi paap karde. Oh, my pastor is preaching. ਮੇਰਾ ਪਾਸਟਰ ਪ੍ਰਚਾਰ ਕਰ ਰਿਹਾ God will forgive ਮੇਰਾ ਪਾਸਟਰ ਪ੍ਰਚਾਰ ਕਰ ਰਿਹਾ ਪ੍ਰਭੂ ਤੈਨੂੰ ਮਾਫ ਕਰ ਦੇਗਾ Oh, let's commit adultery. Nobody's watching. ਕੋਈ ਗੱਲ ਨਹੀਂ ਜੁਨਾਹ ਵੀ ਕਰੀ ਜਾਂਦੇ ਆ ਕੋਈ ਗੱਲ ਨਹੀਂ Pastor will preach God will forgive you. ਪਾਸਟਰ ਫੇਰ ਪ੍ਰਚਾਰ ਕਰੇਗਾ ਪ੍ਰਭੂ ਤੈਨੂੰ ਮਾਫ ਕਰੇਗਾ Pastor will forgive you. ਪਾਸਟਰ ਤਾਂ ਤੁਹਾਨੂੰ ਸ਼ਾਇਦ ਮਾਫ ਕਰ ਦੇਵੇ God will not forgive you. ਪਰਮੇਸ਼ਰ ਤੁਹਾਨੂੰ ਮਾਫ ਨਹੀਂ ਕਰੇਗਾ Even I believe he forgives us. ਮੈਂ ਵੀ ਇਸ ਗੱਲ ਤੇ ਵਿਸ਼ਵਾਸ ਕਰਦਾ ਕਿ ਸਾਡਾ ਪਰਮੇਸ਼ਰ ਸਾਨੂੰ ਮਾਫ ਕਰਦਾ You also believe he forgives you. ਤੁਸੀਂ ਵੀ ਵਿਸ਼ਵਾਸ ਕਰਦੇ ਹੋ ਕਿ ਤੁਹਾਡਾ ਜਿਹੜਾ ਪਰਮੇਸ਼ਰ ਹੈ ਤੁਹਾਨੂੰ ਮਾਫ ਕਰਦਾ He forgives. ਧਿਆਨ ਨਾਲ ਸੁਣਿਓ ਮਾਫ ਕਰਦਾ But he demotes. ਵਧਾਉਣ ਦੀ ਬਜਾਏ ਘਟ ਜਾਂਦੇ ਅਸੀਂ If he forgives you
ਉਹ ਮਾਫ ਤਾਂ ਸਾਨੂੰ ਕਰ ਦਿੰਦਾ ਬਟ ਪਨਿਸ਼ਮੈਂਟ ਆਲਸੋ ਵਿਲ ਬੀ ਦੇਅਰ ਪਰੰਤੂ ਸਜ਼ਾ ਉਹਦੀ ਜ਼ਰੂਰ ਦੇਗਾ ਯੂ ਵਿਲ ਲੂਜ਼ ਸਮਥਿੰਗ ਵੈਨੇਵਰ ਯੂ ਕਮਿਟ ਅ ਮਿਸਟੇਕ ਜਦੋਂ ਕਦੇ ਤੁਸੀਂ ਗਲਤੀ ਕੋਈ ਕਰੋਗੇ ਕੁਝ ਨਾ ਕੁਝ ਗਵਾ ਬੈਠੋਗੇ ਆਪਦੇ ਕੋਲ ਵੈਨ ਯੂ ਕਮਿਟ ਅ ਸਿਨ ਜਦੋਂ ਪਾਪ ਕਰੋਗੇ ਵੈਨ ਯੂ ਕਮਿਟ ਅ ਅਡਲਟਰੀ ਜਦੋਂ ਜੁਨਾਹ ਕਰੋਗੇ ਵੈਨ ਯੂ ਚੀਟ ਸਮਬਡੀ ਜਦੋਂ ਕਿਸੇ ਨੂੰ ਧੋਖਾ ਦੇਓਗੇ ਵੈਨ ਯੂ ਗਾਸਪ ਵੈਨ ਯੂ ਸਲੈਂਡਰ ਵੈਨ ਯੂ ਹਰਟ ਸਮਬਡੀ ਜਦ ਤੁਸੀਂ ਕਿਸੇ ਨੂੰ ਨੁਕਸਾਨ ਪਹੁੰਚਾਓਗੇ ਕਿਸੇ ਦਾ ਦਿਲ ਦੁਖਾਓਗੇ You're against God. ਫਿਰ ਤੁਸੀਂ ਪਰਮੇਸ਼ਰ ਦੇ ਵਿਰੁੱਧ ਖੜੇ ਹੋਏ ਖਿਲਾਫ ਖੜੇ ਹੋ ਪਰਮੇਸ਼ਰ ਦੇ Okay, when Adam and Eve ate the fruit, ਜਦੋਂ ਹਵਾ ਤੇ ਆਦਮ ਨੇ ਉਸ ਫਲ ਨੂੰ ਖਾ ਲਿਆ He forgave. ਮਾਫ ਤਾਂ ਕਰਤਾ ਪਰਮੇਸ਼ਰ ਨੇ But what did he do? ਉਹਨੇ ਨਾਲ ਕੀ ਕੀਤਾ? Demotion come. ਜਿੱਥੇ ਤਰੱਕੀ ਹੋਣੀ ਸੀ ਵਧਣਾ ਸੀ ਅੱਗੇ ਡਿੱਗ ਪਿਆ ਥੱਲੇ What did they say? ਉਹਨਾਂ ਕੀ ਕਿਹਾ? Get out now. ਉਹਨੇ ਕਿਹਾ ਬਾਹਰ ਨਿਕਲ ਜਾਓ ਇੱਥੋਂ You may say, no, I don't agree with that. ਸ਼ਾਇਦ ਤੁਸੀਂ ਇਹ ਕਹੋ ਕਿ ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ। If you're not agree, I don't bother about it. ਜੇਕਰ ਤੁਸੀਂ ਸਹਿਮਤ ਨਹੀਂ ਹੋ ਤਾਂ ਮੈਨੂੰ ਪਰਵਾਹ ਨਹੀਂ ਹੈਗੀ ਉਸ ਗੱਲ ਦਾ। But I'll tell you the truth. ਪਰੰਤੂ ਮੈਂ ਤੁਹਾਨੂੰ ਸੱਚਾਈ ਦੱਸਦਾ। You are supposed to be very high. ਤੁਸੀਂ ਬੜਾ ਉੱਚੇ ਹੋਣ ਤੱਕ ਉੱਠ ਜਾਣਾ ਚਾਹੀਦਾ ਸੀ ਤੁਹਾਨੂੰ। But you are not. ਪਰੰਤੂ ਉੱਥੇ ਨਹੀਂ ਤਰੱਕੀ ਨਹੀਂ ਪਾਈ। And you're saying I don't agree with you. ਤੇ ਹਾਲੇ ਵੀ ਤੁਸੀਂ ਕਹਿ ਰਹੇ ਹੋ ਮੈਂ ਤੁਹਾਡੀਆਂ ਗੱਲਾਂ ਦੇ ਨਾਲ ਸਹਿਮਤ ਨਹੀਂ। Many times you say, why God you are not blessing me? ਬਹੁਤ ਵਾਰ ਅਸੀਂ ਕਹਿੰਦੇ ਆ ਪ੍ਰਭੂ ਤੂੰ ਮੈਨੂੰ ਬਰਕਤ ਕਿਉਂ ਨਹੀਂ ਦਿੰਦਾ? Why you are not promoting me? ਪ੍ਰਭੂ ਤੂੰ ਮੈਨੂੰ ਤਰੱਕੀ ਕਿਉਂ ਨਹੀਂ ਦੇ ਰਿਹਾ? Why you are not taking me into the victory? ਪ੍ਰਭੂ ਤੂੰ ਮੈਨੂੰ ਜਿੱਤ ਕਿਉਂ ਨਹੀਂ ਦੇ ਰਿਹਾ? Why? ਕਿਉਂ? The demotions are there. ਕਿਉਂਕਿ ਤੁਹਾਡੀ ਤਰੱਕੀ ਰੁਕੀ ਹੋਈ ਹੈ। Punishments are there. ਸਜ਼ਾ ਹੈ ਤੁਹਾਡੇ ਲਈ। You took God light. ਕਿਉਂਕਿ ਤੁਸੀਂ ਪਰਮੇਸ਼ਰ ਨੂੰ ਬੜਾ ਹਲਕੇ ਦੇ ਵਿੱਚ ਲਿਆ ਯੂ ਬ੍ਰੋਕ ਹਿਸ ਕਮਾਂਡ ਉਹਦੇ ਹੁਕਮਾਂ ਨੂੰ ਤੋੜਿਆ ਯੂ ਡਿਸਓਬੇਡ ਹਿਮ ਤੁਸੀਂ ਉਹਦੀ ਅਨਗਿਆਕਾਰੀ ਕੀਤੀ ਯੂ ਨੈਵਰ ਰੀਅਲਾਈਜ਼ ਦੈਟ ਗੋਡ ਕੈਨ ਪਨਿਸ਼ ਯੂ ਤੁਸੀਂ ਕਦੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਪਰਮੇਸ਼ਰ ਤੁਹਾਡਾ ਤੁਹਾਨੂੰ ਸਜ਼ਾ ਵੀ ਦੇ ਸਕਦਾ ਬਿਕਾਜ਼ ਯੂ ਹਰਡ ਦ ਮੈਸੇਜ ਓਨਲੀ ਲਵ ਫੋਰਗਿਵਨੈਸ ਕਾਈਂਡਨੈਸ ਮਰਸੀਜ਼ ਗੋਡ ਵਿਲ ਡੂ ਦਿਸ ਗੋਡ ਵਿਲ ਡੂ ਦੈਟ ਕਿਉਂਕਿ ਤੁਸੀਂ ਇਹ ਸੰਦੇਸ਼ ਸੁਣਦੇ ਰਹੋ ਕਿ ਪਰਮੇਸ਼ਰ ਪਿਆਰ ਕਰਨ ਵਾਲਾ ਹੈ ਪਰਮੇਸ਼ਰ ਮਾਫ ਕਰਨ ਵਾਲਾ ਹੈ ਪਰਮੇਸ਼ਰ ਤੁਹਾਡੇ ਲਈ ਆਹ ਕੰਮ ਕਰੇਗਾ ਪਰਮੇਸ਼ਰ ਤੁਹਾਡੇ ਲਈ ਉਹ ਕੰਮ ਕਰੇਗਾ ਨਾਥਿੰਗ ਹੈਸ ਹੈਪਨਡ ਪਰੰਤੂ ਕੁਝ ਨਹੀਂ ਹੋਇਆ You believed on the sermons rather than the word of God. Parmeshwar de vachan te vishwas karan di bajaye tusi sandesh te vishwas kita jo sun ke gaye the. You are deceived yourself. Apne khud nu tusi dhokha deta itthe. You read the Bible carefully. Bible nu dhyan naal padho. When Abraham began to walk with God. Jadon Abraham ne apni yatra Parmeshwar de naal shuru kiti. Every day there was a blessing. Har ek din Prabhu nu barkat dinda si. God was kept on visiting him and talking to him. Parmeshwar lagatar onu dekhan de layi thalle aunda si. Read the Bible carefully if you want blessings. Jekar tusi Prabhu di barkat apne jeevan vich chahunde ho te Prabhu de vachan nu dhyan naal padhna shuru karo. Open the Bible to the book of Deuteronomy chapter 28. ਤੁਸੀਂ ਤਾਂ ਸਾਰ ਦੀ ਕਿਤਾਬ ਦੇ 28 ਦੇ ਨੂੰ ਖੋਲਾਂਗੇ। Well, scripture is not saying that if you pray, I will bless you. ਵਚਨ ਤੇ ਇਹ ਨਹੀਂ ਕਹਿ ਰਿਹਾ ਕਿ ਜੇਕਰ ਤੁਸੀਂ ਪ੍ਰਾਰਥਨਾ ਕਰੋਗੇ ਤਾਂ ਮੈਂ ਤੁਹਾਨੂੰ ਬਰਕਤ ਦੇਵਾਂਗਾ। You are saying it. ਤੁਸੀਂ ਕਹਿ ਰਹੇ ਹੋ ਗੱਲਾਂ ਦਾ। You are doing that. ਤੁਸੀਂ ਇਹ ਕਰ ਵੀ ਰਹੇ ਹੋ। You are saying if I pray, God will bless me. ਤੁਸੀਂ ਕਹਿੰਦੇ ਹੋ ਪ੍ਰਭੂ ਦੇ ਅੱਗੇ ਜੇਕਰ ਮੈਂ ਪ੍ਰਾਰਥਨਾ ਕਰਾਂਗਾ ਜਾਂ ਕਰਾਂਗੀ ਤਾਂ ਪ੍ਰਭੂ ਮੈਨੂੰ ਬਰਕਤ ਦੇਵੇਗਾ। Praying from last 10 years. 10 ਸਾਲਾਂ ਤੋਂ ਪ੍ਰਾਰਥਨਾ ਕਰ ਰਹੇ ਹਾਂ। Still the prayer only is going on. ਹਾਲੇ ਤੱਕ ਉਹੀ ਪ੍ਰਾਰਥਨਾ ਚੱਲੀ ਜਾ ਰਹੀ ਹੈ। No blessings. ਕੋਈ ਬਰਕਤ ਨਹੀਂ। Why? ਕਿਉਂ? Blessings are not on your prayers. ਬਰਕਤਾਂ ਪ੍ਰਾਰਥਨਾ ਦੇ ਵਿੱਚ ਨਹੀਂ ਆ। You're saying I will fast and seek God, then God will bless me. ਸੋ ਕਹਿੰਦੇ ਆ ਮੈਂ ਵਰਤ ਰੱਖਾਂਗਾ ਪ੍ਰਾਰਥਨਾ ਕਰਾਂਗਾ ਫਿਰ ਮੇਰਾ ਪ੍ਰਭੂ ਮੈਨੂੰ ਬਰਕਤ ਮੈਨੀ ਫਾਸਟਿੰਗਸ ਆਰ ਓਵਰ ਬਹੁਤ ਸਾਰੇ ਵਰਤ ਵੀ ਰੱਖ ਲਿਆ ਸਟਿਲ ਯੂ ਆਰ ਦ ਸੇਮ ਹਾਲੇ ਤੱਕ ਵੀ ਉਦਾਂ ਹੀ ਆ ਸੀ ਗੋਡ ਹੈਸ ਟੇਕਨ ਅ ਡਿਸੀਜਨ ਔਨ ਬਿਹਾਫ ਆਫ ਯੂ ਤੁਹਾਡੇ ਲਈ ਪਰਮੇਸ਼ਵਰ ਨੇ ਇੱਕ ਫੈਸਲਾ ਕੀਤਾ ਹੋਇਆ I will raise you in the whole world ਕਿਦਾ ਧਰਤੀ ਦੀਆਂ ਸਾਰੀਆਂ ਕੌਮਾਂ ਤੋਂ ਮੈਂ ਤੁਹਾਨੂੰ ਉੱਚਾ ਕਰਾਂਗਾ Only God can do it. ਕੇਵਲ ਪਰਮੇਸ਼ਰ ਹੀ ਕਰ ਸਕਦਾ ਹੈ। He is able. He is eligible to do that. ਉਹ ਯੋਗ ਹੈ ਸਾਨੂੰ ਉੱਚਾ ਕਰਨ ਦੇ। So that's why he's saying his ability here. ਇੱਥੇ ਉਹ ਆਪਣੀ ਯੋਗਤਾ ਦੇ ਬਾਰੇ ਗੱਲ ਕਰ ਰਿਹਾ ਹੈ। But what did he is asking? ਪਰੰਤੂ ਉਹ ਯੋਗਤਾ ਨੂੰ ਪਾਉਣ ਦੇ ਲਈ ਉਹ ਸਾਨੂੰ ਕੀ ਕਹਿ ਰਿਹਾ ਕਿ you must obey me. ਉਹ ਸਾਡੇ ਕੇ ਮੰਗ ਕਰਦਾ ਕਹਿੰਦਾ ਤੁਹਾਨੂੰ ਮੇਰੇ ਹੁਕਮਾਂ ਦੀ ਪਾਲਣਾ ਕਰਨੀ ਪਵੇਗੀ। If you give me obedience, ਜੇਕਰ ਤੁਸੀਂ ਆਪਣੀ ਆਗਿਆਕਾਰੀ ਮੈਨੂੰ ਦਿਓਗੇ ਦਿਖਾਓਗੇ I will show the blessings. ਮੈਂ ਆਪਣੀ ਬਰਕਤ ਤੁਹਾਨੂੰ ਦਿਖਾਵਾਂਗਾ। God is seeking
for the doers of the word of God, not the hearers. परमेश्वर उन खोज कर रहा है परमेश्वर दे वचन नु पूरा करने वाले लोका दी ना कि सुनने वाले लोका दी खोज कर रहा है as long as you obey me कहना जिन्नी देर तक कहना तुसी मेरे हुक्मा दी पालना करदे रहोगे you will have life ਤੁਹਾਡੇ ਕੋਲੇ ਜੀਵਨ ਰਹੇਗਾ you will have blessings ਤੁਹਾਡੇ ਕੋਲੇ ਬਰਕਤ ਵੀ ਆਏਗੀ you will have power ਤੁਹਾਡੇ ਕੋਲੇ ਸ਼ਕਤੀ ਵੀ ਮਿਲੇਗੀ you will see by your own eyes the prophecy will be fulfilled ਅੱਜ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਭਵਿੱਖਬਾਣੀਆਂ ਪੂਰੀਆਂ ਹੁੰਦੀਆਂ ਆ ਵੇਖੋਗੇ ਜੇ ਯੂ ਡਿਸਓਬੇ ਜਿਸ ਦਿਨ ਤੁਸੀਂ ਆਣਾਗਾਕਾਰੀ ਕਰ ਦਿੱਤੀ the door is shut for all the blessings ਉਹ ਬਰਕਤ ਵਾਲਾ ਦਰਵਾਜ਼ਾ ਬੰਦ ਹੋ ਜਾਣਾ ਹੈ how many sins ਕਿੰਨੇ ਪਾਪ ਮਤਲਬ ਇੱਕ ਹੀ ਪਾਪ How many times disobedience? ਕਿੰਨੀ ਵਾਰ ਆਣਾਗਿਆਕਾਰੀ Only once. ਇੱਕ ਵਾਰ ਆਣਾਗਿਆਕਾਰੀ ਕੀਤੀ ਤਾਂ ਬੰਦ If you so say very hard. ਜੇਕਰ ਤੁਸੀਂ ਕਹੋਗੇ ਕਿ ਬੜਾ ਔਖਾ ਹੈ It means you have never realized who is Jesus. ਫਿਰ ਇਹਦਾ ਮਤਲਬ ਇਹ ਕਿ ਤੁਹਾਨੂੰ ਸਮਝ ਹੀ ਨਹੀਂ ਆਈ ਕਿ ਯਿਸੂ ਮਸੀਹ ਹੈ ਕਿ If you want blessing. ਜੇਕਰ ਤੁਸੀਂ ਬਰਕਤ ਚਾਹੁੰਦੇ ਹੋ ਜੇਕਰ ਤੁਸੀਂ greater job and the greater move and the greater finances. ਜੇਕਰ ਤੁਸੀਂ ਆਰਥਿਕ ਤੌਰ ਤੇ ਬਰਕਤ ਪਾਉਂਦੇ ਹੋ ਵੱਡੀਆਂ ਵੱਡੀਆਂ ਨੌਕਰੀਆਂ ਉਪਲਬਧੀਆਂ ਚਾਹੁੰਦੇ ਹੋ Set your heart on the word of God. ਪਰਮੇਸ਼ਰ ਦੇ ਵਚਨ ਦੇ ਉੱਤੇ ਆਪਣਾ ਮਨ ਟਿਕਾ ਲਓ obey the lord ਪ੍ਰਭੂ ਦੀ ਗੱਲ ਮੰਨੋ begin to go lift yourself and begin to pray in the spirit ਆਪਣੇ ਆਪ ਨੂੰ ਉੱਪਰ ਸਤਰ ਉਠਾ ਕੇ ਪ੍ਰਾਰਥਨਾ ਕਰਨੀ pray and pray and pray ਪ੍ਰਾਰਥਨਾ ਕਰਦੇ ਰਹੋ ਪ੍ਰਾਰਥਨਾ ਕਰਦੇ ਰਹੋ ਪ੍ਰਾਰਥਨਾ there is not one day ਇੱਕ ਦਿਨ ਪ੍ਰਾਰਥਨਾ ਨਹੀਂ ਕਰਨੀ regularly you have to make an habit of speaking in tongues ਹਰ ਇੱਕ ਦਿਨ ਪ੍ਰਾਰਥਨਾ ਕਰਨੀ ਅੰਨੇ ਭਾਸ਼ਾ ਦੇ ਵਿੱਚ ਬੋਲ ਬੋਲ ਕੇ hours and hours you have to pray ਘੰਟੇ ਲੱਗ ਜਾਣ ਚਾਹੇ ਘੰਟੇ ਲੱਗ ਜਾਣ ਪ੍ਰਾਰਥਨਾ ਕਰਨੀ ਆਤਮਾ ਦੇ ਵਿੱਚ ਇਟਸ very hard to pray hours ਬੜੇ ਮੁਸ਼ਕਲ ਹੈ ਕਈ ਘੰਟੇ ਬੈਠ ਕੇ ਦੁਆ ਕਰਨਾ yes or no ਸਹੀ ਬੋਲ ਰਿਹਾ ਕਿ ਨਹੀਂ for the sake of 20,000 20,000 ਪਾਉਣ ਦੇ ਲਈ every month ਹਰੇਕ ਦਿਨ you will work for 12 hours a day ਤੁਸੀਂ 12 ਘੰਟੇ ਕੰਮ ਕਰਦੇ ਜੇ ਕਿ 20000 ਰੁਪਿਆ ਤੁਹਾਨੂੰ ਸੈਲਰੀ ਮਿਲ ਜਾਵੇ once in a month ਇੱਕ ਵਾਰੀ ਉਹ ਸੈਲਰੀ ਮਿਲਣੀ ਮਹੀਨੇ ਦੇ ਵਿੱਚ 30 days 12 hours 30 ਦਿਨ 12 ਘੰਟੇ ਕੰਮ ਕਰਨਾ ਆਪਣਾ you never said it is very hard ਉਦੋਂ ਤਾਂ ਕਹਿੰਦੇ ਨਹੀਂ ਕਿ ਬੜਾ ਔਖਾ ਹੈ ਕੰਮ you never said ਕਦੇ ਕਿਹਾ ਵੀ ਨਹੀਂ ਤੁਸੀਂ ਕਿ ਬੜਾ ਔਖਾ ਹੈ but for prayer ਪਰੰਤੂ ਪ੍ਰਾਰਥਨਾ ਦੇ ਲਈ ਵਾਰੀ ਹੈ ਬੜਾ ਔਖਾ ਹੈ how much i pray ਕਿੰਨੀ ਮੈਂ ਪ੍ਰਾਰਥਨਾ ਕੀਤੀ 5 to 6 hours a day 5 ਤੋਂ 6 ਘੰਟੇ ਦਿਨ ਦੇ ਵਿੱਚ ਦੁਆ ਕੀਤੀ how much chal gaya ਕਿੰਨਾ ਮੈਨੂੰ ਮਿਲਿਆ more than 1.5 lakh 1.5 ਲੱਖ who gave ਕੋਈ ਨੇ ਦਿੱਤਾ god ਮੇਰੇ ਪਰਮੇਸ਼ਰ hallelujah i'm not working for the salary ਮੈਂ ਤਨਖਾਹ ਦੇ ਲਈ ਉੱਤੇ ਕੰਮ ਨਹੀਂ ਕਰ ਰਿਹਾ I love God ਕਿਉਂਕਿ ਮੈਂ ਪਰਮੇਸ਼ਰ ਨੂੰ ਪਿਆਰ ਕਰਦਾ ਹਾਂ ਤੇ ਮੈਂ ਇਸ ਲਈ ਪ੍ਰਾਰਥਨਾ ਕਰਦਾ ਹਾਂ ਆਮੇਨ ਆਮੇਨ